ਜੈਕਾਰਾ ਕੇ ਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ। ਮੈਂ ਥੋੜੇ ਜਿਹੇ ਸੰਖੇਪ ਦੇ ਵਿੱਚ ਪੂਰੀ ਕਹਾਣੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਸਾਰੀ ਗੱਲ ਇੱਕ ਵਾਰੀ ਫੇਰ ਦੱਸ ਦਵਾਂ ਕਿ ਹੋਇਆ ਕੀ ਆ। ਕੱਲ ਐਤਵਾਰ ਗੁਰਦੁਆਰੇ ਇੱਕ ਲਗਭਗ 75 ਸਾਲ ਦਾ ਬਜ਼ੁਰਗ ਆਇਆ। ਉਹਦੇ ਕੈਰੀਅਰ ਬੈਗ ਦੇ ਵਿੱਚ ਉਹਨੇ ਲਿਫਾਫਾ ਫੜਿਆ ਸੀਗਾ, ਜਿਸ ਲਿਫਾਫੇ ਦੇ ਵਿੱਚ ਉਹਨੇ ਇੱਕ ਸੁੰਦਰ ਗੁਟਕੇ ਦੇ ਜਿਹੜੀ ਜਲੇ ਹੋਏ ਅੰਗ ਸੀਗੇ ਤੇ ਉਹਨੇ ਦੱਸਿਆ ਕਿ ਇਹ ਸਾਡੇ ਸੜਕ ਦੇ ਵਿੱਚ ਖਿਲਰੇ ਹੋਏ ਸੀਗੇ। ਉਹ ਅੱਧੇ ਤੁਸੀਂ ਜਿਹੜੀਆਂ ਫੋਟੋਆਂ ਦੇਖੀਆਂ ਆ ਉਹਦੇ ਵਿੱਚ ਜਲੇ ਹੋਏ ਆ, ਕਈ ਫਟੇ ਹੋਏ ਆ। ਤਾਂ ਉਦੋਂ ਫਿਰ ਕਮੇਟੀ ਵਾਲਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਸ ਪੁਲਿਸ ਦੀ ਤੁਸੀਂ ਰਿਪੋਰਟ ਦਿੱਤੀ ਹੋਈ ਹੈ ਤੇ ਉਸ ਵੇਲੇ ਬਜ਼ੁਰਗ ਨੇ ਕਿਹਾ ਕਿ ਨਹੀਂ, ਅਸੀਂ ਪੁਲਿਸ ਕੋਲ ਨਹੀਂ ਗਏ, ਅਸੀਂ ਗੁਰਦੁਆਰੇ ਕੋਲ ਲੈ ਆਂਦਾ ਆ ਜਿਹੜਾ ਆਪਣਾ ਗੁਰੂ ਸਾਹਿਬ ਦੀ ਜਿਹੜੀ ਗੁਰਬਾਣੀ ਦੇ ਜਿਹੜੇ ਸਰੂਪ ਆ। ਉਸ ਵੇਲੇ ਫਿਰ ਆਪਣੇ ਭਾਈ ਗੋਬਿੰਦਰ ਸਿੰਘ ਉਹਨਾਂ ਨਾਲ ਕਮੇਟੀ ਨੇ ਗੱਲ ਕੀਤੀ ਤੇ ਗੋਬਿੰਦਰ ਸਿੰਘ ਨੇ ਕਈ ਸਿੰਘਾਂ ਨੂੰ ਫੋਨ ਕੀਤਾ ਤੇ ਦਾਸ ਨੂੰ ਵੀ ਫੋਨ ਕੀਤਾ ਕਿ ਇਸ ਤਰ੍ਹਾਂ ਦਾ ਇੱਕ ਘਟਨਾ ਵਾਪਰੀ ਆ। ਦਾਸ ਗੋਬਿੰਦਰ ਸਿੰਘ ਨਾਲ ਉਸੇ ਵੇਲੇ ਉਹਨਾਂ ਦੇ ਘਰ ਚਲੇ ਗਏ ਜਿੱਥੇ ਗੱਲ ਹੋਈ ਸੀਗੀ ਤੇ ਬਜ਼ੁਰਗ ਨਾਲ ਗੱਲ ਹੋਈ ਆ। ਉਹਨਾਂ ਦੇ ਪੂਰੇ ਪਰਿਵਾਰ ਨਾਲ ਸਾਡੀ ਗੱਲ ਹੋਈ ਆ ਤੇ ਉਹਨਾਂ ਨੇ ਸਾਨੂੰ ਕੱਲੀ ਜਿਹੜੀ ਸਾਰੀ ਕਹਾਣੀ ਹੋਈ ਆ ਉਹਨਾਂ ਨੇ ਦੱਸੀ ਕਿ ਰਾਤ ਨੂੰ ਉਹਨਾਂ ਨੇ ਮੰਗਲਵਾਰ ਉਹਨਾਂ ਨੇ ਆਪਣੇ ਬਿਨ ਬਾਹਰ ਰੱਖੇ ਆ ਤੇ ਬੁੱਧਵਾਰ ਜਦੋਂ ਉਹ ਸਵੇਰ ਨੂੰ ਉੱਠੇ ਆ ਤੇ ਬਿਨ ਜਿਹੜੇ ਆਪਣੇ ਡਸਟਬਿਨ ਵਾਲੇ ਬਿਨ ਲਿਜਾ ਦਿੰਦੇ ਆ ਉੱਥੇ ਉਹ ਚਲੇ ਗਏ ਸੀਗੇ ਤੇ ਉਹ ਸਕੂਲ ਤੋਂ ਬਾਹਰ ਆ ਕੇ ਉਹਨਾਂ ਨੇ ਦੇਖਿਆ ਕਿ ਇਹ ਬਜ਼ੁਰਗ ਦੀ ਕਈ ਗੱਲ ਆ। ਕਹਿੰਦਾ ਕਿ ਪੂਰੀ ਸੜਕ ਦੇ ਵਿੱਚ ਤੁਸੀਂ ਗੁਟਕੇ ਜਿਹੜੇ ਅੰਗ ਦੇਖ ਸਕਦੇ ਸੀਗੇ ਖਿਲਰੇ ਹੋਏ। ਕਹਿੰਦਾ ਗਾਰਡਨਾਂ ਦੇ ਵਿੱਚ, ਕਈਆਂ ਦੇ ਗਾਰਡਨਾਂ ਦੇ ਵਿੱਚ ਵੀ ਪਏ ਸੀਗੇ। ਕਹਿੰਦਾ ਸਾਡੇ ਗਾਰਡਨ ਦੇ ਵਿੱਚ ਪਏ ਸੀਗੇ, ਸਾਡੇ ਬਿਨ ਦੇ ਉੱਤੇ ਵੀ ਪਏ ਸੀਗੇ। ਇਹ ਉਹਦੇ ਲਫ਼ਜ਼ ਸੀਗੇ ਤੇ ਉਹ ਕਹਿੰਦੇ ਕਿ ਫਿਰ ਅਸੀਂ ਜਿਹੜੀ ਉਹਨਾਂ ਦੀ ਨੌਂ ਆ ਤੇ ਉਹ ਆ ਕਹਿੰਦੇ ਸਾਨੂੰ ਘੰਟਾ ਲੱਗ ਗਿਆ ਇੰਨੀ ਲੰਬੀ ਸੜਕ 100 ਮੀਟਰ ਜਾ ਕੇ ਉਹ ਐਂਡ ਤੱਕ ਉਹਨਾਂ ਨੇ ਜਾ ਕੇ ਘੰਟੇ ਦੇ ਜਾ ਕੇ ਸਾਰੇ ਉਹਨਾਂ ਨੇ ਚੱਕੇ, ਕੱਲਾ ਪੀਸ ਉਹਨਾਂ ਨੇ ਗਾਰਡਨ 'ਚ ਜਾ ਕੇ ਚੱਕਿਆ ਤਾਂ ਫਿਰ ਉਹਨਾਂ ਨੇ ਜਾ ਕੇ ਉਹ ਵੀਕਐਂਡ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਦਿੱਤਾ। ਉਹਨਾਂ ਨੂੰ ਅਸੀਂ ਪੁੱਛੀ ਗੱਲ, ਕਾਫੀ ਡਿਟੇਲ ਵਿੱਚ ਪੁੱਛੀ ਕਿ ਤੁਹਾਡੇ ਘਰ ਦੇ ਵਿੱਚ ਕਿੰਨੇ ਜੀ ਰਹਿੰਦੇ ਆ, ਤੁਹਾਡੇ ਕੋਲ ਕੋਈ ਗੁਟਕਾ ਸਾਹਿਬ ਹੈਗੇ ਇੱਥੇ, ਤੁਸੀਂ ਕੋਈ ਗਲਤੀ ਨਾਲ ਤਾਂ ਨਹੀਂ ਕੋਈ ਕਰ ਗਿਆ, ਕੋਈ ਬੱਚਾ ਤਾਂ ਨਹੀਂ ਕੋਈ ਗਲਤੀ ਕਰ ਗਿਆ, ਤੁਹਾਡੇ ਵਿੱਚੋਂ ਕੋਈ ਦੁਸ਼ਮਣੀ ਤਾਂ ਨਹੀਂ ਹੈ ਕਿਸੇ ਨੇ। ਹਰੇਕ ਗੱਲ ਜਿਹਦਾ ਵੀ ਜਿਹੜਾ ਸਵਾਲ ਦਿੱਤਾ ਉਹ ਕਹਿੰਦੇ ਕਿ ਨਹੀਂ। ਉਹ ਕਹਿੰਦੇ ਕਿ ਜੇ ਅਸੀਂ ਕੋਈ ਗਲਤੀ ਆਪ ਕੀਤੀ ਹੁੰਦੀ ਅਸੀਂ ਫਿਰ ਗੁਰਦੁਆਰੇ ਕਾਤੇ ਉਹ ਗੁਟਕਾ ਸਰੂਪ ਲਿਜਾਣਾ ਸੀਗਾ। ਜੇ ਅਸੀਂ ਕੋਈ ਗਲਤੀ ਕੀਤੀ ਹੁੰਦੀ ਸੀ ਤੁਹਾਡੇ ਨਾਲ ਹੁਣ ਕਾਤੇ ਇਹ ਗੱਲਬਾਤ ਤੁਹਾਡੇ ਨਾਲ ਕਰਨੀ ਸੀਗੀ। ਉਹ ਕਹਿੰਦੇ ਬਿਲਕੁਲ ਸਾਡੇ ਨਾ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾ ਸਾਡੇ ਕੋਈ ਪਰਿਵਾਰ ਦੇ ਵਿੱਚ ਕਹਿੰਦੇ ਸਾਡੇ ਬੱਚੇ ਆ ਉਹਨਾਂ ਨੂੰ ਸਾਰਾ ਕੁਝ ਪਤਾ ਆ, ਨਾ ਕਿਸੇ ਦੇ ਕੋਈ ਅੱਗ ਲੱਗੀ ਆ ਜਾਂ ਅਸੀਂ ਅੱਗ ਲਾਉਂਦੇ ਆ, ਕੋਈ ਏਦਾਂ ਦੀ ਕੋਈ ਬਿਲਕੁਲ ਹੀ ਗੱਲ ਨਹੀਂ ਹੈਗੀ। ਤਾਂ ਮੈਂ ਆਪਣਾ ਤਾਂ ਇਹ ਵਾਅਦਾ ਕਰ ਸਕਦਾ ਆ ਕਿ ਇਸ ਗੱਲ ਦੇ ਵਿੱਚ ਮੈਂ ਤਾਂ ਉਹਨਾਂ ਦੀ ਗੱਲ ਦਾ ਤੇ ਗੋਬਿੰਦਰ ਸਿੰਘ ਵੀ ਉਹਨਾਂ ਦੀ ਗੱਲ ਦਾ ਅਸੀਂ ਸੋਚ ਸਕਦੇ ਕਿ ਜੋ ਕੁਝ ਕਹਿ ਰਹੇ ਸੀਗੇ ਸੱਚ ਕਹਿ ਰਹੇ ਸੀਗੇ, ਪਰ ਉਹ ਬਾਕੀ ਮਹਾਰਾਜ ਜਾਣਦਾ ਆ। ਦੂਜੀ ਗੱਲ ਉਹਨਾਂ ਨੇ ਸਾਨੂੰ ਦੱਸੀ ਕਿ ਉਹਨਾਂ ਦੇ ਘਰ ਦੇ 5-6 ਸੜਕਾਂ ਛੱਡ ਕੇ ਉੱਥੇ ਜਿਹੜੇ ਆਏ ਹੋਏ ਆ ਇੰਡੀਆ ਤੋਂ ਕਾਫੀ ਸਟੂਡੈਂਟ ਜਿਹੜੇ ਪੰਜਾਬ ਤੋਂ ਬਾਹਰ ਦੇ ਗੁਜਰਾਤ ਦੇ ਹੋਰ ਇਲਾਕਿਆਂ ਤੋਂ ਉਸ ਇਲਾਕੇ 'ਚ ਰਹਿੰਦੇ ਆ। ਤਾਂ ਉਹ ਕਹਿੰਦੇ ਕਿ ਇਸ ਇਲਾਕੇ ਦੇ ਵਿੱਚ ਹੋਰ ਕੋਈ ਸਿੱਖ ਨਹੀਂ ਰਹਿੰਦੇ, ਉਹੀ ਆ ਜਿਹੜੇ ਇੰਡੀਅਨ ਆ ਇਸ ਇਲਾਕੇ ਦੇ ਵਿੱਚ ਜਿਹੜੇ ਰਹਿੰਦੇ ਆ। ਹੁਣ ਸਾਨੂੰ ਨਹੀਂ ਪਤਾ ਕਿ ਇਹਦੇ ਵਿੱਚ ਕੋਈ ਉਹਨਾਂ ਨੇ ਜਾਣ ਬੁੱਝ ਕੇ ਕੋਈ ਮਿੱਤੀ ਸਾਜ਼ਿਸ਼ ਆ ਉਹਨਾਂ ਦੇ ਕਰਕੇ ਜਿਹੜੀ ਬੇਅਦਬੀ ਹੋਈ ਆ, ਜਾਂ ਇਹਦੇ ਪਿੱਛੇ ਇਹ ਕੋਈ ਗੱਲ ਆ ਕਿ ਇਹ ਕੋਈ ਕੁਦਰਤੀ ਭਾਣਾ ਵਾਪਰਿਆ। ਪਰ ਮੇਰੇ ਤੇ ਇਸ ਖਿਆਲ ਦੇ ਵਿੱਚ ਨਹੀਂ ਹੋ ਸਕਦਾ ਕਿ ਉਹ ਵੀ ਸਿੱਖਾਂ ਦੇ ਘਰ ਦੇ ਬਾਹਰ ਕੋਈ ਗੁਟਕਾ ਸਾਹਿਬ ਦੇ ਜਿਹੜੇ ਅੰਗ ਲੱਭੇ ਜਾਣ। ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੌਣ ਆ ਇਹਦੇ ਪਿੱਛੇ, ਕੀ ਜੜ ਆ ਇਹਦੇ ਪਿੱਛੇ, ਕੋਈ ਕਹਿਣ ਦੀ ਲੋੜ ਹੀ ਨਹੀਂ ਹੈਗੀ, ਸਾਨੂੰ ਸਾਰਿਆਂ ਨੂੰ ਪਤਾ। ਸਾਨੂੰ ਕਈ ਲੋਕ ਕਹਿੰਦੇ ਕਿ ਤੁਸੀਂ ਇਹਨਾਂ ਦੇ ਮੋਹਰੇ ਆ ਕੇ ਕਾਹਤੇ ਮੰਗਤੇ ਬਣੇ ਹੋਏ ਆ ਪੁਲਿਸ ਦੇ ਸਾਹਮਣੇ। ਅਸੀਂ ਇੱਥੇ ਮੰਗਣ ਨਹੀਂ ਆਏ, ਅਸੀਂ ਆਪਣਾ ਰੋਸ ਪ੍ਰਗਟਾਉਣ ਆਏ ਆ ਕਿ ਇਹ ਸਾਡੇ ਨਾਲ ਹੋਇਆ ਤੇ ਅਸੀਂ ਖੜੇ ਆ। ਜੇ ਅਸੀਂ ਆਪਣਾ ਕੋਈ ਮਰਦਾ ਆ ਤੇ ਕੋਈ ਅਫਸੋਸ ਕਰਨ ਜਾਂਦਾ ਆ, ਇਹ ਸਾਡਾ ਅਫਸੋਸ ਆ ਕਿ ਅੱਜ ਸਾਡੀ ਗੁਰੂ ਸਾਹਿਬ ਦੇ ਅੰਗਾਂ ਦੀ ਕੁਰਬਾਨੀ ਹੋਈ ਆ। ਤਾਂ ਇਹ ਰੋਸ ਪ੍ਰਗਟਾਉਣ ਦੇ ਵਿੱਚ ਜਿਹੜੀ ਜਾਗਦੀ ਹੋਈ ਜ਼ਮੀਰ ਜਿਹੜੇ ਸਿੱਖਿਆ ਇੱਥੇ ਖੜੇ ਆ, ਜਿਹੜਾ ਸਮਾਂ ਕੱਢ ਕੇ ਆਪਣੇ ਗੁਰੂ ਸਾਹਿਬ ਨੂੰ ਮੁੱਖ ਰੱਖ ਕੇ, ਕਿਉਂਕਿ ਅੱਜ ਕੱਲ ਹੈ ਨਾ ਮੈਨੂੰ ਇੰਨਾ ਦੁੱਖ ਲੱਗਦਾ। ਰਾਤ ਦੇ ਮੈਂ 100 ਮੈਸੇਜ ਪਾਇਆ, 200 ਮੈਸੇਜ ਪਾ ਚੁੱਕਾ ਤੇ ਜਵਾਬ ਹੀ ਨਹੀਂ ਦਿੰਦਾ ਕੋਈ। ਸਾਡੀ ਤਾਂ ਮਹਾਰਾਜ ਕਹਿੰਦੇ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇ ਤੱਕ ਛਕਾਏ। ਸਾਡੀ ਰੋਟੀ ਕਿੱਦਾਂ ਲੰਘ ਸਕਦੀ ਆ, ਅਸੀਂ ਰਾਤ ਨੂੰ ਸੌਂ ਕਿੱਦਾਂ ਸਕਦੇ ਆ ਜੇ ਸਾਡੇ ਨਾਲ ਇਹ ਵਾਪਰਿਆ। ਜੇ ਸਾਡਾ ਪਿਓ ਹੁੰਦਾ ਸੜਕਾਂ ਦੇ ਉੱਤੇ ਬਾਲੋਂ ਘਰੀਸ ਕੇ ਖਿਲਾਰਿਆ ਹੁੰਦਾ, ਅਸੀਂ ਰਾਤ ਨੂੰ ਸੌ ਜਾਂਦੇ। ਇਹ ਸੋਚਣ ਵਾਲੀ ਗੱਲ ਆ ਕਿ ਸਾਡੀ ਜ਼ਮੀਰ ਕਿੱਥੇ ਤੱਕ ਡਿੱਗ ਗਈ ਆ
ਕਿ ਇੰਨਾ ਹੋਣ ਦੇ ਬਾਵਜੂਦ ਇਹ ਸੜਕਾਂ ਕਿਉਂ ਨਹੀਂ ਪੜੀਆਂ, ਇੱਥੇ ਕਿਉਂ ਨਹੀਂ ਹੋ ਰਿਹਾ। ਇਹ ਸਾਡਾ ਹੁਣ ਫਰਜ਼ ਆ ਕਿ ਜੇ ਦੀਵੇ ਆ ਜੱਗੇ ਆ ਨਾ, ਤੁਸੀਂ 10 ਹੋਰ ਦੀਵੇ ਜਗਾਓ, ਉਹਨਾਂ ਨੂੰ ਸਮਝਾਓ ਕਿ ਗੁਰੂ ਸਾਹਿਬ ਸਾਡੇ ਵਾਸਤੇ ਹੈ ਕੀ। ਜੋ ਗੁਰੂ ਸਾਹਿਬ ਦੀ ਬਾਣੀ ਨੂੰ ਕੋਈ ਵੀ ਇਸ ਤਰ੍ਹਾਂ ਦਾ ਕੋਈ ਕੁਝ ਕਰ ਰਿਹਾ ਆ, ਤੁਸੀਂ ਸਮਝੋ ਕਿ ਸਾਡੀ ਉਸ ਵੇਲੇ ਜ਼ਮੀਰ ਹੀ ਮਰ ਗਈ ਜੇ ਅਸੀਂ ਕੁਝ ਕਰ ਨਾ ਸਕੇ। ਅਸੀਂ ਰਾਤ ਦੇ ਕਲਪਦੇ ਪਏ ਆ, ਅਸੀਂ ਕਰੀਏ ਕੀ, ਕਰ ਕੀ ਸਕਦੇ ਆ। CCTV ਜਾ ਕੇ ਦੇਖਿਆ, ਡੋਰਾਂ ਖੜਕਾਈਆਂ, ਕੀ ਕਰ ਸਕਦੇ ਆ। ਸਾਨੂੰ ਨਾ ਕੁਝ ਲੱਭਾ। ਉਹ ਏਰੀਏ 'ਚ ਵੀ ਗਏ ਜਿੱਥੋਂ ਸਟੂਡੈਂਟ ਰਹਿੰਦੇ, ਉੱਥੇ ਰਾਤ ਭਰ ਉੱਥੇ ਗੱਡੀਆਂ ਚਲਾਉਂਦੇ ਰਹੇ। ਕਰ ਕੀ ਸਕਦੇ ਆ। ਹੁਣ ਅਸੀਂ ਤਾਂ ਆਪਣੀ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ, ਮਹਾਰਾਜ ਸਾਨੂੰ ਸਫਲਤਾ ਬਖਸ਼ੇ। ਇੱਕ ਨੌਜਵਾਨ ਹੈ ਜਿਹੜਾ ਕਹਿੰਦਾ ਸੀਗਾ ਕਿ ਮੈਂ ਕੋਈ ਰਿਵਾਰਡ ਦਿੰਦਾ। ਅਸੀਂ ਲੀਫਲੇਟ ਬਣਾ ਕੇ ਉੱਥੇ ਇਲਾਕੇ 'ਚ ਛੱਡ ਆਂਦੇ ਆ ਕਿ ਕਿਸੇ ਕੋਲ ਕੋਈ ਇਨਫੋਰਮੇਸ਼ਨ ਆ, ਮੈਂ 10,000 ਪਾਉਂਡ ਦਊਂਗਾ। ਤੇ ਇਦਾਂ ਸਾਨੂੰ ਪਤਾ ਲੱਗਣਾ ਕਿ ਇਹਦੇ ਵਿੱਚ ਕੋਈ ਇਨਫੋਰਮੇਸ਼ਨ ਮਿਲਦੀ ਆ ਸਾਨੂੰ, ਤਾਂ ਕੁਛ ਨਾ ਕੁਛ ਇਹਦੇ ਵਿੱਚ ਅਸੀਂ ਖੱਟ ਸਕਦੇ ਆ। ਨਹੀਂ ਤਾਂ ਇਹ ਗੱਲ ਤੁਸੀਂ ਸਾਰਿਆਂ ਨੂੰ ਸਮਝੋ ਕਿ ਅਸੀਂ ਇਸ ਵੇਲੇ ਗੁਲਾਮ ਆ, ਤੇ ਗੁਲਾਮੀ ਇੱਕੋ ਹੀ ਤਰ੍ਹਾਂ ਹੀ ਲੈਣੀ ਆ। ਤੁਸੀਂ ਆਪਣੇ ਕਮਰ ਕੱਸੇ ਬੰਨੋ, ਕਮਰ ਕੱਸੇ ਬੰਨ ਕੇ ਤੁਰੋ, ਗੁਰੂ ਸਾਹਿਬ ਨੂੰ ਮੁੱਖ ਰੱਖ ਕੇ ਅਰਦਾਸ ਕਰੋ ਕਿ ਅਸੀਂ ਕੌਮ ਨੂੰ ਆਜ਼ਾਦ ਕਰਾਉਣਾ ਆ। ਜਦ ਤੱਕ ਸਾਡਾ ਆਪਣਾ ਘਰ ਨਹੀਂ ਹੁੰਦਾ, ਅਸੀਂ ਏਦਾਂ ਹੀ ਧੱਕੇ ਖਾਂਦੇ ਫਿਰਨੇ ਆ। ਸਾਡਾ ਕੌਮ ਦਾ ਘਰ ਹੋਊਗਾ ਤੇ ਅਸੀਂ ਏਦਾਂ ਧੱਕੇ ਖਾਵਾਂਗੇ ਕਿਤੇ। ਇਹ ਬਹੁਤ ਜ਼ਰੂਰੀ ਆ ਸਾਰੇ ਜਾਣਿਆਂ ਨੂੰ। ਆ ਦੀਵੇ ਜਗੇ ਹੋਏ ਆ, ਮੈਨੂੰ ਸਾਰੇ ਆ ਜਿਹੜੀ ਜਸਵੰਤ ਸਿੰਘ ਖਾਲੜਾ ਕਹਿੰਦਾ ਸੀਗਾ ਪੰਜਾਬ ਦੀਪਕ ਦੀ ਨਹੀਂ ਆਈਆਂ, ਸਾਰੇ ਦੀਪਕ ਦੀ ਨਹੀਂ ਆਈਆਂ ਜਿਹੜੇ ਹਨੇਰੇ ਨੂੰ ਚੈਲੰਜ ਕਰਦੇ ਆ। ਤੇ ਆਹ ਜਿਹੜੇ ਦੀਵੇ ਆ ਨਾ, ਤੁਸੀਂ ਦੀਵੇ ਹੋਰ ਜਗਾਓ, ਲੋਕਾਂ ਨੂੰ ਜਾਗਰਤ ਕਰੋ। ਇਹਨਾਂ ਦੀ ਜਿਹੜੀ ਗੱਲ ਆ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਆ ਕਿ ਸਰਕਾਰ ਨੂੰ ਜੇ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਤਾਂ ਤੁਸੀਂ ਦੇਖਿਓ ਆ ਸੜਕਾਂ ਭਰੀਆਂ ਹੋਣਗੀਆਂ। ਬੋਲੇ ਸੋ ਨਿਹਾਲ। ਸਾਨੂੰ ਜਵਾਬ ਚਾਹੀਦਾ ਆ ਕਿ ਸਾਡੇ ਗੁਰੂ ਸਾਹਿਬ ਦੇ ਨਾਲ, ਸਾਡੇ ਸਿੱਖੀ ਦੇ ਨਾਲ ਇਹ ਕੁਝ ਹੋਇਆ, ਅਸੀਂ ਕਿੱਦਾਂ ਜਰ ਸਕਦੇ ਹਾਂ। ਸਾਡੇ ਤੋਂ ਨਹੀਂ ਜਰ ਹੁੰਦਾ। ਅਸੀਂ ਜ਼ਰੂਰ ਇਹ ਗੱਲ ਪੱਕੀ ਤਰ੍ਹਾਂ ਕਹਾਂਗੇ ਕਿ ਇਹ ਜੋ ਕੁਝ ਹੋਇਆ ਅੱਜ ਗਲਤ ਹੋਇਆ, ਤੇ ਇਹਨੂੰ ਮੁੱਖ ਰੱਖਦੇ ਹੁੰਦੇ ਅਸੀਂ ਪੂਰੀ ਦੇ ਪੂਰੇ ਅਸੀਂ ਮੋਰਚਾ ਲਾਵਾਂਗੇ ਜੇ ਸਾਨੂੰ ਮੋਰਚਾ ਲਾਣਾ ਪਵੇਗਾ। ਅਸੀਂ ਇਹਨਾਂ ਤੋਂ ਕੋਈ ਭਿਖਾਰੀ ਨਹੀਂ ਹੈਗੇ ਜਿਹੜੇ ਅਸੀਂ ਇਹਨਾਂ ਤੋਂ ਮੰਗਣ ਆਏ ਹੋਏ ਹਾਂ। ਅਸੀਂ ਦੱਸਣ ਆਏ ਹੋਏ ਹਾਂ, ਇੱਥੇ ਦੱਸਣ ਆਏ ਕਿ ਸਾਡੀ ਜ਼ਮੀਰ ਹੈ ਜੀ ਜਾਗਦੀ ਆ, ਤੇ ਜੇ ਸਾਨੂੰ ਕਰਨਾ ਵੀ ਪਵੇ, ਅਸੀਂ ਜੇ ਦਿੱਲੀ ਪਲਟ ਸਕਦੇ ਆ। ਇਹ ਮੁਲਕ ਸਾਡੇ ਵਾਸਤੇ ਕੀ ਹੈ ਸਾਡੇ ਮੋਰੇ? ਕੁਝ ਨਹੀਂ ਹੈਗਾ। ਤੇ ਮੈਂ ਇੰਨੀ ਬੇਨਤੀ ਕਰਦੀ ਹਾਂ ਕਿ ਮੈਂ ਬੇਨਤੀ ਕਰਦਾ ਆਪਣੇ ਭਾਈ ਸਾਹਿਬ ਨੂੰ ਕਿ ਤੁਸੀਂ 2 ਲਫ਼ਜ਼ ਸੰਗਤ ਦੇ ਨਾਲ ਦੱਸੋ ਇੰਗਲਿਸ਼ ਦੇ ਵਿੱਚ, ਜੇ ਤੁਸੀਂ ਦੱਸ ਸਕਦੇ ਕਿ ਜੋ ਮੈਂ ਕੁਝ ਕਿਹਾ ਤੁਸੀਂ ਅੰਗਰੇਜ਼ੀ ਚ ਉਹਨਾਂ ਨੂੰ ਸਮਝਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਸਾਹਿਬ ਜੀ ਨੇ ਜਿੱਦਾਂ ਸਾਰਿਆਂ ਨੂੰ ਸਮਝਾਇਆ ਹੈਗਾ ਹੈ ਨਾ ਸਿਚੁਏਸ਼ਨ ਕੀ ਹੈਗੀ ਆ, ਥੋੜੇ ਮੈਂ ਇੰਗਲਿਸ਼ ਚ ਮੈਂ ਸਮਝਾ ਦੇਣਾ ਕਿ ਕੀ ਹੋ ਰਿਹਾ ਹੈ ਨਾ। So over the past few days, last week, it's hard to say these words, right? But you know, Gurdwara Sahib with Bani, Guru Sahib's Bani written on it, was found in the Leeds area, desecrated with the ungs, the pages of that Gurdwara Sahib burned and ripped apart and spread down the street. And the family whose house this happened outside of, they went and picked up all of those those pages of that Gurbani, of that Gurdwara Sahib, all the way down the street, which is really hard to hear, right? And when we hear this happening, and we hear this happening in our hometown, in Leeds, you hear about this news in Punjab, and you hear about it in other places, but this has happened here, on the land where we live. And this is what's so hurtful, that we've never heard of this before. And that family, the father and the daughter-in-law, went all the way down the street, spent an hour to try and get all the together, and then put them together in a respectful way, and then take them to the Gurdwara Sahib yesterday, which is where Govinder Singh Bhai Sahib ji and Apne Bhai Sahib ji Huni got everything together and asked the questions to the family to find out what was going on. And it seems like, you know, the family are innocent in the sense that they don't know what happened. They've collected all the pages together to be able to then present this evidence. As Bhai Sahib ji said, we're not here to ask the police or anything. We're here to show the police and everybody else as a unity of all of us as a community, that, you know, we are here to demand justice for exactly what's happened, whether that be further investigations, whether that be whatever criminal charges are pressed against that person, whoever that might be. We need to be able to stand together as a community in one unity
together as Gursikh, as Sikh of the Guru, with that pain in our hearts. Guru Sahib Ji will say, Bani Guru, Guru hai Bani, which Bani Amrit Sare. Okay? Bani is a Guru for us, is the Guru. That is the Guru's ang. Their legs, their limbs, their arms are on the street. And like Bhai Sahib Ji said in Punjabi, if that was our father, how would we feel? Dukhni laguga, that would hurt us, right? If that was a family relative who was just cut up on the street and thrown away. No, Sad Sangat Ji, we have to get together. And like Bhai Sahib Ji said, all these are people who have woken up. Jagle ho re mana jagle ho, kahan gafal soya. Where are we asleep? We have to wake up. Wake up to Guru Sahib Ji's hukam and wake up to what they're telling us, but also to be able to defend for righteousness. Dharam kiya. This is Dharam, to be able to stand up against these kind of atrocities. And this has happened in our backyard. So don't forget, Sad Sangat Ji, that this is our Guru. This is our living Jagda Guru in a Gutka Sahib, in a Poti Sahib, in a Guru Roops, Surup Sahib. They are our Guru, those words are our Guru Shabad. And that is what we focus on. Guru Meri Puja, Guru Gobind, Guru Mera Parabram, Guru Pragaman. Guru is everything for us. Guru is our puja, our worship. Guru is our Bhagavante, our God to us. Why would we allow this to happen? So Sad Sangat Ji, katthe ho jo, get together, tell your friends and tell your family that they all need to stand together for this one cause, and we need to find out what happened. It will be so painful if we don't understand what happened in this situation. So Sad Sangat Ji, मैं तो बोल दें तेरियां गलतियां कर गया होंगे, but Bhai Sahib Ji said it so better in Punjabi as well, and he explained it so well, so I'll pass it back to Bhai Sahib Ji. Waheguru Ji ka Khalsa, Waheguru Ji ki Fateh. इन पुत्रन के सीस वार दिए सुत चा साड़ी रिस्पॉन्सिबिलिटी जस्ट नॉट लाइक स्टिकिंग टू लंगर या नगर कीर्तन ए जद असी हेडगेयर पाया ए स्वरूप असी रखे ना ए साड़ी असी एंबेसडर हाँ अपने गुरु साहब दे ते सानू मतलब कि स्टैंड लेना नॉट जस्ट कि भई असी गुरुद्वारे जाइए लंगर छकीए ਇਹੋ ਜਿਹੇ ਜਦ ਸਵੇਰ ਵੇਲੇ ਉਠਾਂਗੇ ਨਿਤਨੇਮ ਕਰਾਂਗੇ ਸ਼ਾਮੀ ਰਾਤ ਸਾਹਿਬ ਕਰਾਂਗੇ ਵੀ ਵਿਲ ਹੈਵ ਦੈਟ ਗੁੱਡ ਕਾਈਨ ਇਨ ਆਰ ਹੈਂਡ ਤੇ ਤਾਂ ਸਾਨੂੰ ਫੀਲ ਹੋਣਾ ਚਾਹੀਦਾ ਅੰਦਰ ਤੱਕ ਲੱਗਣੀ ਚਾਹੀਦੀ ਹੈ ਯਾਰ ਇਹ ਹੋਇਆ ਕੀ ਹੈ ਸਾਡੇ ਨਾਲ ਤੇ ਇਹ ਹੋ ਕਿਉਂ ਬਾਰ-ਬਾਰ ਹੋ ਰਿਹਾ ਹੈ ਇੰਡੀਆ ਸੁਣਦੇ ਸੀ ਖਬਰਾਂ ਸੁਣਦੇ ਸੀ ਹੁਣ ਸਾਡੇ ਸਾਹਮਣੇ ਹੋ ਰਿਹਾ ਸਾਡੀ ਆਪਣੀ ਸਿਟੀ 'ਚ ਹੋ ਰਿਹਾ ਹੁਣ ਜਿੰਨੇ ਵੀ ਬੰਦੇ ਸੁਣਦੇ ਪਏ ਨੇ ਆ ਬਾਅਦ 'ਚ WhatsApp ਤੇ ਦੇਖਣਗੇ ਐਵਰੀ ਟਾਈਮ ਦੇ ਡੂ ਅ ਨਿਤਨੇਮ ਜਸਟ ਫੀਲ ਕਰਿਓ ਆਪਣੇ ਪਿਓ ਦੀ ਪੇਨ ਨੂੰ ਕਿ ਕਿਵੇਂ ਉਸ ਬੰਦੇ ਨੇ ਜੋ ਵੀ ਹੀ ਇਜ਼ ਟ੍ਰਾਈਂਗ ਟੂ ਡੂ ਇਨਸਟੀਗੇਟ ਕਰ ਰਿਹਾ ਸਾਨੂੰ ਜੋ ਵੀ ਮਰਜ਼ੀ ਕਰ ਰਿਹਾ ਲੇਕਿਨ ਸਾਡੇ ਗੁਰੂ ਦੀ ਪੱਥ ਰੋਲੀ ਗਈ ਹੈ ਸੜਕਾਂ ਉੱਤੇ ਤੇ ਬੇਨਤੀ ਹੈ ਸਾਰੇ ਅੱਗੇ ਪਲੀਜ਼ ਅਲਰਟ ਰਹੋ ਇਹ ਚੀਜ਼ ਅਗਰ ਸਟਾਰਟ ਹੋ ਰਹੀ ਹੈ ਇਟਸ ਗਿਵਿੰਗ ਆਈਡੀਆਜ਼ ਟੂ ਦ ਪੀਪਲ ਆਲਸੋ ਸੋ ਵੀ ਹੈਵ ਟੂ ਸਟੇ ਮੋਰ ਅਲਰਟ ਕਿ ਸਾਡੇ ਨਾਲ ਇਹ ਚੀਜ਼ ਜਿਹੜੀ ਹੋ ਰਹੀ ਹੈ ਬਾਰ-ਬਾਰ ਹੋ ਰਹੀ ਹੈ ਧੱਕੇ ਹੋ ਰਹੇ ਨੇ ਤੇ ਪਤਾ ਨਹੀਂ ਅਸੀਂ ਕਦ ਉੱਠਾਂਗੇ ਬਸ ਬੇਨਤੀ ਇਹੀ ਹੈ ਆਪਣੇ ਗੁਰੂ ਦੇ ਬਚਨ ਯਾਦ ਰੱਖਿਓ ਕਿ ਸਾਡੇ ਪਿੱਛੇ ਉਹਨੇ ਆਪਣੇ ਪੁੱਤ ਵਾਰੇ ਸਨ ਨੋਟ ਫॉर ਦਿਸ ਡੇ ਸੋ ਪਲੀਜ਼ ਖਾਲਸਾ ਜੀ ਧਿਆਨ ਰੱਖਿਓ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰੂ ਰੂਪ ਸਾਧ ਸੰਗਤ ਜੀ normally you can't shut me up, but when it comes to today, I'm just lost for words. A few years ago, when the Pello Maharaj said this Rupti Beadbi Hoisi in Punjab, a couple of our guys in Slav Gurdwara were sitting around a table talking about this and saying that we inna ne kade na kade, kise na kise. I'm going to say it as it is. This is not the case of any mental person. Whoever's done this targeted, whoever they've targeted, whether it's an individual, but they've targeted the whole Sikh community here. This is just to show if we speak out about what's happening in Punjab, if we speak about anything to do with Khalistan, that this is probably going to be the next mode of attack, if I can say, because if there's anything that jinne vi sikhya na jinne vi sikhan da hirda balundar hunda is when the Beadbi of Gurbani happens. If someone doesn't get hurt when the Beadbi of Gurbani happens, then they really need to check where their Sikhi is at. If there's something where doesn't matter what it is, it just puts all our connections to Jathebandiyan organizations, it puts everything to bed and we all unite when Jado Gurbani ji da koi bhi Beadbi da case hunda more. So a few years ago in Slav, we were sitting down talking about this and we weren't saying if it happens, it's when it happens. We started keeping a pera at the Gurdwara every day from 4 o'clock until
Sukhasan, and then till the gates were shut. And enough respect to one of our brothers, Manveer Singh Bizzle. He's the one that kind of organized it. We kept it going, and then COVID kicked in, and the Guru Ghar, unfortunately the committee thought it was a good idea to shut it. Even once it's open, we've been keeping up para, but the day that we didn't want to happen has happened. This is no doubt, if the police do find anyone, if they do find anyone locally here or even across the nation, they're going to try to say it was a mental case. It's not a mental case. This is intended. The sooner we wake up, Jinya we Beadbi Punjab there, you've seen the videos of some people getting their heads kicked in after doing Beadbi, and even there the narrative is that the person was mentally disturbed. Is that all mentally people that are disturbed? Is that all they find to do is to do Beadbi of our Siri Gurbani? I'm going to say a few words, not to you brothers and sisters here, but more so to the people that are going to be looking through that camera. And these words aren't going to be good. I'm like Marmite, it's either you love me or you hate me, and I don't really care which way it goes. We've become too comfortable in our Sikhi. If this was one of our kids, ਜੇ ਕਹਿੰਦੇ ਆ ਨਾ ਵੀ ਜਾਗਦੀ ਗੁਰਾਂ ਦੀ ਜੋਤ ਆ, ਜੇ ਮੰਨਦੇ ਆ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਤੀਜਾ ਸਰੂਪ, ਪਹਿਲਾ ਨਿਰਗੁਣ ਹੋ ਗਿਆ, ਦੂਜਾ ਸਰਗੁਣ ਤੇ ਤੀਜਾ ਸ਼ਬਦ ਸਰੂਪ, ਜੇ ਮੰਨਦੇ ਆ ਵੀ ਪ੍ਰਗਟ ਗੁਰਾਂ ਕੀ ਦੇਹ ਆ, ਦੈਨ ਜਾਂ ਤਾਂ ਆਪਾਂ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਣਾ ਬੰਦ ਕਰ ਦਈਏ, ਗੁਰੂ ਘਰ ਕਰਕੇ ਲੱਜਾ ਆਉਣੀ ਚਾਹੀਦੀ ਆ that ਵੀ ਐਸੀ ਗੱਲ ਹੋ ਗਈ ਆ, people had more commitment to their football program, or they had more of a commitment ਵੀ ਮੈਂ ਦੇ ਬੱਚੇ ਚੱਕ ਕੇ ਪੜਾਉਣ ਜਾਣੇ ਆ, ਨਾ ਹੀ ਬੱਚੇ ਆਪਣੇ ਆ ਤੇ ਨਾ ਹੀ ਆਪਾਂ ਪੜਾਉਣੇ, ਜਿਹੜੇ ਗੁਰੂ ਦੇ ਬੱਚੇ ਜਿਹਨੇ ਦਿੱਤੇ ਆ ਪੜਾਉਣੇ ਵੀ ਆਉਣੇ ਹੀ ਆ. I've got sons, my 2 sons are here with me. I'm not beating on my own drum, no. What I'm saying is ਮੈਂ ਚੰਦ ਤੋਂ ਨਹੀਂ ਉਤਰਿਆ, ਮੈਂ ਵੀ ਇੱਥੇ ਦੁਨੀਆ 'ਚ ਰਹਿਣਾ. So does all our brothers and sisters. And when this happens in Punjab, sadly again in Punjab when it happened, what should have happened when we say Gur ki ninda sune na kaan, ਆਪਾਂ ਕਹਿ ਦਿੰਨੇ ਆ, but do we live by the second pankti that comes afterwards? Even here, I know what's been said is being said outside the police station. I know people that are going to be listening to it on social media are going to probably be recording it and forwarding it to their paymasters, but it doesn't bother me. If the law of the land that is there to do, if this had been the Muslim community, much more would have been done about it. And I tell you why, because they know what's going to happen next. ਆਪਣੇ ਲੋਕ ਜਿੰਨੇ ਤੁਸੀਂ ਆਏ ਆ, ਤੁਹਾਡੇ ਸਾਰਿਆਂ ਦੇ ਚਰਨਾਂ ਕਮਲਾਂ ਤੇ ਨਮਸਕਾਰ ਹੈ ਮੇਰੀ. But those that haven't come, I just like to know what the reason is why you haven't come. We got no borders in this country. What stopped anyone? Did anyone need a visa? Did anyone need an invite? Why is only about what? Maybe 100 people? Why? Why is that? And I'm not saying it to you, Guru Pyareo. I'm saying it to those people that are going to be watching this on social media. We become too comfortable in our Sikhi. As long as Sikhi fits around our lifestyle, it's Sikhi. Anything out of what we perceive as the norm, it's not Sikhi. It's not Sikhi. Yesterday was Bhai Taru Singh Ji Shahidi Dihada. Bhai Taru Singh Ji could have given it to anything. Nahi. Adi khopdi lahali par piche nahi hatiya. Just 4 weeks ago, 5 weeks ago, it was 1984 ਦੇ ਦੌਰਾਨ ਦਾ ਜੋ ਹਮਲਾ ਕੀਤਾ ਗਿਆ ਸਿੱਖਾਂ ਤੇ. Those things could have sat at home, but they didn't. ਉਹਨੇ ਸ਼ਹੀਦੀਆਂ ਦਿੱਤੀਆਂ ਵਾਹੀ ਕਰਕੇ, ਜਿੰਦ ਜਾਨ ਆਪਣੀ ਨਹੀਂ, ਜਿੰਦ ਜਾਨ ਗੁਰੂ ਦੀ ਆ. ਮੈਂ ਤੇ ਖੜਾ ਬੋਲ ਤੇ ਰਿਹਾ ਆ, but who knows ਜਿਹੜਾ ਅੰਦਰ ਸਾਹ ਜਾ ਰਿਹਾ ਵਾਪਸ ਆਉਣਾ ਜਾਂ ਨਹੀਂ ਆਉਣਾ. And that's the same for everyone. ਜੇ ਕਿਤੇ ਗੁਰੂ ਦੇ ਲੇਖੇ ਜਾਨ ਲੱਗ ਜਾਵੇ, ਜ਼ਿੰਦ ਲੱਗ ਜਾਵੇ, ਮਹਾਰਾਜ ਦਇਆਵਾਨ ਆ, ਮਹਾਰਾਜ ਕਿਤੇ ਨਾ ਕਿਤੇ ਬਚਾ ਹੀ ਲੈਣਗੇ. ਮੈਨੂੰ ਇਹ ਗੱਲ ਦਾ ਦੁੱਖ ਆ, and I tell you why ਦੁੱਖ ਆ. Again, please, ਮੈਂ ਮੱਥਾ ਟੇਕ ਕੇ ਬੇਨਤੀ ਕਰਦਾ, I'm not beating on my own drum, but I've seen the same rubbish happening since 2009, 2010. First there was holes on Gurdwara premises ਜਿੱਥੇ ਸ਼ਰਾਬ ਤੇ ਮਾਸਤਾ ਵਰਤਾਰਾ ਹੁੰਦਾ ਸੀਗਾ. ਜਿੰਨੇ ਵੀ ਗੁਰਮੁਖਾਂ ਨੇ ਇਕੱਠੇ ਹੋ ਕੇ ਉਦੋਂ ਜਾ ਕੇ ਉਪਰਾਲਾ ਕਰਕੇ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਆਸਰੇ they put a stop to it. ਹੋਲ ਸਾਰੇ ਬੰਦ ਹੋ ਗਏ. ਉਸ ਤੋਂ ਬਾਅਦ ਮਹਾਰਾਜ ਦੇ ਸਰੂਪ ਲੈ ਕੇ ਜਾਣੇ ਹੋਲਾਂ 'ਚ.
ਮੁੜ ਕੇ ਮਹਾਰਾਜ ਦੇ ਸਰੂਪ ਕਦੇ ਕਿਤੇ ਚੱਕ ਕੇ ਲੈ ਜਾਓ, ਜਿਹੜਾ ਇਕੱਠਾ ਹੀ ਬਲੋਚਾ ਹੈ, ਕਦੇ ਕਿਤੇ ਚੱਕ ਕੇ ਲੈ ਜਾਓ. Doesn't matter what it is, whether it's a hole on the premises of a Gurdwara, whether Maharaj the Sloop has been taken to a hole, Beadbi to Sri Guru Granth Sahib Ji ho rahi hai, Gurdwara mein Sri Guru Granth Sahib Ji hai. Now this is the next hathiyar in the weaponry. Either those people that are listening at home get up and do something, otherwise I don't go to the Gurdwara, yeah. For example, just imagine I'm sick and I'm really sick and I can't get that day having a ishnan. मैं गुरुद्वारे ही जाऊंगा. Why? करके गुरु ਨੂੰ ਮੂੰਹ ਨਹੀਂ ਦਿਖਾ ਸਕਦੇ, because of people like ਅਨੋਖ ਸਿੰਘ ਬੱਬਰ, ਜਿਹਦੇ 9 ਕੱਢ ਦਿੱਤੇ ਗਏ ਸੀ, ਜ਼ੁਬਾਨ ਕੱਟੀ ਗਈ ਸੀ, ਫੇਰ ਜ਼ੁਬਾਨ ਤੋਂ ਬਾਅਦ ਕੱਟੀ, 9 ਕੱਢ ਦਿੱਤੇ ਗਏ ਸੀ, ਅੱਖਾਂ ਦੇ ਵਿੱਚ ਸਰੀਏ ਦਿੱਤੇ ਗਏ, ਫੇਰ ਵੀ ਸ੍ਰੀ ਰਹਿਰਾ ਸਾਹਿਬ ਜੀ ਦਾ ਪਾਠ ਕੀਤਾ, ਨਾਤਾ ਰੱਖਿਆ ਗੁਰੂ ਦੇ ਨਾਲ, ਗੁਰੂ ਨਾਲ ਨਾਤਾ ਨਹੀਂ ਤੋੜ ਦਿੱਤਾ. ਆਪਾਂ ਇੱਥੇ ਵੈਸਟਰਨ ਨੇਸ਼ਨ ਵਿੱਚ ਬੈਠ ਕੇ we got houses, we got central heating, we got a damn good education system for our kids. Guru Maharaj has given us all the luxuries and we can't even give what an hour to come here. ਤੁਸੀਂ ਜਿੰਨੇ ਆਏ ਆ, ਮੈਂ ਐਵੇਂ ਕਹਿੰਦਾ ਫਾਲਤੂ ਨਹੀਂ ਬੋਲ ਰਿਹਾ, ਮੈਂ ਦਿਲੋਂ ਕਹਿ ਰਿਹਾ, ਮੈਂ ਤੁਹਾਡੇ ਚਰਨਾਂ ਤੇ ਮੱਥਾ ਟੇਕਦਾ. ਕਿਉਂ? ਆਪਾਂ ਗੁਰਭਾਈ ਆ, ਗੁਰਭਾਈ ਗੁਰਭਾਈਆਂ ਦੇ ਨਾਲ ਖੜੇ ਹੋਏ ਆ. ਜਿਹੜੇ ਨਹੀਂ ਆਏ, you need to search your hearts to why you haven't come, because again I'm going to say words that are very painful for me to say. This is going to happen again. ਅੱਜ ਮੈਨੂੰ ਇੱਕ ਗੁਰਮੁਖ ਕਹਿੰਦਾ ਉਹ ਕਹਿੰਦਾ ਚਲੋ ਵੀ ਮਹਾਰਾਜ ਦਾ ਸਰੂਪ ਨਹੀਂ ਸੀ, ਹੱਦ ਹੋ ਗਈ, ਬਾਣੀ ਤਾਂ ਬਾਣੀ ਆ. ਉਹ ਆ ਵੀ waiting for ਜਦੋਂ ਮਹਾਰਾਜ ਦੇ ਸਰੂਪ ਦੀ ਕੋਈ ਬੇਅਦਬੀ ਹੋਵੇ. We really need to waken up in this ਦੇਸ਼. ਕਦੇ ਕੋਈ ਚੱਕ ਕੇ ਡੈਸਟੀਨੇਸ਼ਨ ਵੇਟਿੰਗ ਕਰ ਲੈਂਦਾ, ਕਦੇ ਕੁਛ ਕਰ ਲੈਂਦਾ, ਕਦੇ ਕੁਛ ਕਰ ਲੈਂਦਾ. ਮਾਫ ਕਰਨਾ, ਜਿਹੜੇ ਕਰਾਉਂਦੇ ਤੇ ਜਿਹੜੇ ਕਰਦੇ, ਉਹਨਾਂ ਦੀ ਜ਼ਮੀਰ ਕੀ ਮਰਨੀ ਆ, ਉਹਨਾਂ ਦਾ ਬਸ ਜਿਉਣਾ ਹੀ ਮਰਿਆ ਹੋਇਆ ਬੁਰੀ ਤਰ੍ਹਾਂ. ਜਿੰਨੇ ਵੀ ਸੁਣਦੇ ਆ far and wide, I don't know what Bhai Sahib Ji, I've just arrived. If Bhai Sahib Ji says we're going to come here again in 2 days time because we haven't got anywhere, then those people really need to put it in their diary today. They need to be here in 2 days time. They've got a job to do. They need to do their job. I'm not saying anything bad about them because I've had no conversation with them. But the tables always turn when it's a different community. But ਜਦੋਂ ਸਿੱਖਾਂ ਦੀ ਵਾਰੀ ਆਉਂਦੀ ਹੈ, no one gives two hoots. ਚਲੋ ਇੰਨਾ ਕਹਿੰਦਾ ਕਿ ਮਾਦਾ ਜਾ ਚੁੱਕਿਆ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਵਾਹਿਗੁਰੂ ਜੀ ਕੀ ਫਤਿਹ. What we need to understand, ਬਹੁਤ ਜ਼ਰੂਰੀ ਹੈ. Now this is a deep-rooted psychological game is being played. ਸਾਡੇ ਸਿੱਖਾਂ ਤੇ ਇੱਕ ਬਹੁਤ ਵੱਡੀ ਸਾਈਕੋਲੋਜੀਕਲ ਗੇਮ ਚੱਲ ਰਹੀ ਹੈ. ਬਿਕੋਜ਼ ਸਾਡੇ ਜਿਹੜੇ ਦੁਸ਼ਮਣ ਹੈ, ਤੁਹਾਨੂੰ ਪਤਾ ਮੈਂ ਕਿਹਦੀ ਗੱਲ ਕਰ ਰਿਹਾ, ਇੱਕ ਖਾਸ ਸਮੁਦਾਇ, ਉਹਨਾਂ ਨੇ ਹੁਣ ਇਹੋ ਜੀ ਚਾਲ ਚੱਲੀ ਹੈ. ਬਿਕੋਜ਼ ਦੇ ਨੋ ਦੈਟ ਆਵਰ ਸਟਰੈਂਥ, ਸਾਡੇ ਵਾਸਤੇ ਜਿੱਦਾਂ ਮੁਸਲਮਾਨਾਂ ਲਈ ਮੱਕਾ ਦੇ ਪਾਰ ਕਹਿੰਦੇ ਨਾ ਉਜਾੜਿਆ, ਸਾਡੇ ਲਈ ਗੁਰਬਾਣੀ ਹੈ, ਸਾਡੇ ਲਈ ਸ਼ਬਦ ਗੁਰੂ ਦੇ ਪਾਰ ਉਜਾੜਿਆ. They know that our strength is Shabad Guru. They know, and when I say they, you know who I mean, right? They know कि अपना साड़ी strength Guru Sahib Shabad de utte, Shabad Guru de utte hai. Now ਇਹਨੂੰ ਕਹਿੰਦੇ ਆ desensitization. ਜਿਹਨਾਂ ਜਿਹੜੇ ਕੋਈ ਆਪਣੇ ਡਾਕਟਰ ਹੈਗੇ ਨੇ ਜਾਂ ਮੈਡੀਕਲ ਸਾਇੰਸ 'ਚ ਹੈਗੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਉਹ ਜਿਹਨੂੰ ਐਲਰਜੀ ਹੁੰਦੀ ਹੈ ਨਾ, ਉਹ ਫਿਰ ਉਸੇ ਚੀਜ਼ ਨੂੰ ਹੌਲੀ ਹੌਲੀ ਥੋੜ੍ਹਾ ਦੇ ਦੇ ਕੇ ਉਹ ਬੋਡੀ ਨੂੰ, ਇਮਿਊਨ ਸਿਸਟਮ ਨੂੰ ਐਕਟਿਵ ਕਰਦੇ ਆ. ਦਿਸ ਇਜ਼ ਵਾਟ ਦੇ ਆਰ ਪਲੇਇੰਗ ਦ ਗੇਮ ਵਿਦ ਆਰ ਮਾਈਂਡਸ. ਉਹਨਾਂ ਨੂੰ ਇਹ ਪਤਾ ਆ ਕਿ ਸਾਡਾ ਜਿਹੜਾ ਸੋਰਸ ਆਫ ਐਨਰਜੀ, ਸੋਰਸ ਆਫ ਲਾਈਫ ਇਜ਼ ਗੁਰੂ ਸਾਹਿਬ. ਤੇ ਉਹ ਇਹ ਬਾਰ-ਬਾਰ ਆਹ ਚੀਜ਼ ਕਰ ਕਰਕੇ ਸਾਡੇ ਦਿਮਾਗ 'ਚ ਇੱਦਾਂ ਕਰ ਦੇ ਰਹੇ ਆ ਕਿ ਆਪਣਾ ਸਾਡਾ ਦਿਮਾਗ ਸੁੰਨ ਹੋ ਜਾਵੇ, ਸੋ ਦੈਟ ਵੀ ਡੋਂਟ, ਸਾਡਾ ਜਿਹੜਾ ਪਿਆਰ ਗੁਰੂ ਸਾਹਿਬ ਹੈ ਨਾ, ਉਹ ਤੋਂ ਹਟਾਉਣ ਦੀ ਕੋਸ਼ਿਸ਼ ਕਰ ਰਹੇ ਆ. ਦੈਟ ਇਜ਼ ਦ ਮੈਕਾ, ਦੈਟ ਇਜ਼ देयर टारगेट, ਕਿ ਆਪਾਂ ਜੋ ਗੁਰੂ ਸਾਹਿਬ ਨੂੰ ਇੰਨਾ ਸਰਮੋਰ ਸਭ ਕੁਝ ਉੱਤੇ, ਸਭ ਤੋਂ ਉੱਤੇ ਸਾਡਾ ਗੁਰੂ ਸਾਹਿਬ ਹੈ, ਉਸ ਚੀਜ਼ ਨੂੰ ਆਪਾਂ ਜਿਹੜਾ ਕਰਦੇ ਆ ਨਾ, ਉਹ ਉਹਨਾਂ ਨੂੰ ਬਰਦਾਸ਼ਤ ਨਹੀਂ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਭ ਤੋਂ ਆਪਾਂ ਲਿਵਿੰਗ ਗੁਰੂ ਕਿਉਂ ਕਹਿੰਦੇ ਆ. ਸੋ that is what they are trying to achieve by doing this repeat. I mean, they're repeating it over and over and over and over again.
this is one of the major causes. ਇੰਨੀ ਕਿ ਮੈਂ ਗੱਲ ਕਰਨਾ ਚਾਹੁੰਦਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।